ਅਸਲਾਮ ਵਾਲੇਕਮ ਦੋਸਤੋ, ਤੁਸੀਂ ਵੇਖ ਰਹੇ ਹੋ ਇਤਮਾਦ ਟੀ ਵੀ। ਮੈਂ ਤੁਹਾਡਾ ਦੋਸਤ ਮੁਹੰਮਦ ਆਸਿਫ। ਦੋਸਤੋ, ਜੈਸਾ ਕਿ ਸਾਡੇ ਕੋਲ ਭਾਈ ਇਮਰਾਨ ਔਰ ਦੋਸਤ ਹਨ, ਇਹ ਆਏ ਨੇ। ਇਹਨਾਂ ਦੇ ਭਾਈ ਔਰ ਉਹਨਾਂ ਨੇ ਮੱਝ ਇੱਕ ਪਸੰਦ ਕੀਤੀ, ਉਹ ਦੁਬਈ ਹਨ ਇਸ ਟਾਈਮ, ਅਤੇ ਉਹਨਾਂ ਇੱਕ ਮੱਝ ਪਸੰਦ ਕੀਤੀ। ਉਹ ਮੱਝ ਇਹਨਾਂ ਨੇ ਚੈੱਕ ਕੀਤੀ ਅਤੇ ਲੇਕਿਨ ਉਹ ਇਹਨਾਂ ਦੇ ਪਾਸ ਨਹੀਂ ਆਈ। ਉਹ ਫੁਹਾਰਾ ਮਾਰਿਆ ਹੀ ਸੁਣ ਮੱਝ, ਜਾਣੀ ਕਿ ਥਾਣਾ 'ਚ ਫੁਹਾਰਾ ਕੀਤਾ, ਉਹ ਇਹਨਾਂ ਦੇ ਨਹੀਂ ਪਸੰਦ ਆਈ। ਅਤੇ ਇਹ ਮੱਝ ਦੂਸਰੀ ਅਸਾਂ ਉਹਨਾਂ ਨੂੰ ਵਿਖਾਈ, ਇਹਨਾਂ ਨੂੰ ਇਹ ਪਸੰਦ ਆਈ ਹੈ, ਅਤੇ ਦੋਸਤ ਲੈ ਕੇ ਜਾ ਰਹੇ। ਬਾਕੀ ਡਿਟੇਲ ਭਾਈ ਇਮਰਾਨ ਹੋਰ ਹੀ ਦੱਸਦੇ ਨੇ ਕਿ ਇਹਨਾਂ ਨਾਲ ਕਿਸ ਤਰ੍ਹਾਂ ਦਾ ਸਾਡਾ ਸਲੂਕ ਹੋਇਆ ਜਾਂ ਕਿਸ ਤਰ੍ਹਾਂ ਇਹਨਾਂ ਦੇ ਸਾਨ ਖਾਤੇਦਾਰੀ ਕੀਤੀ ਹੈ ਜੀ। ਜੀ ਭਾਈ ਜਾਨ, ਮੈਂ ਕੱਲ੍ਹ ਦਾ ਆਇਆ ਇੱਥੇ, ਅਤੇ ਮਾਸ਼ਾਅੱਲਾ ਇਹਨਾਂ ਨੇ ਬੜੀ ਖਿਦਮਤ ਕੀਤੀ ਹੈ, ਬੜਾ ਤਾਵਨ ਕੀਤਾ ਹੈ। ਮੱਝ ਇੱਕ ਵੇਖੀ ਸੀ, ਬਿਆਨਾ ਮੈਂ ਭੇਜਿਆ ਸੀ ਇਹ, ਲੇਕਿਨ ਮੱਝ ਅਸੀਂ ਚੈੱਕ ਕੀਤੀ ਹੈ, ਪਾਸ ਨਹੀਂ ਹੋਈ ਹੈ, ਮੱਝ ਥਾਣਾ ਤੋਂ ਫੇਲ ਹੋ ਗਈ ਹੈ। ਇਹ ਝੋਟੀ ਲਈ ਹੈ ਜੀ, ਮਾਸ਼ਾਅੱਲਾ ਬੜੇ ਮੁਤਮਈਨ ਆ ਅਸੀਂ, ਬਹੁਤ ਅੱਛੀ ਝੋਟੀ ਇਹਨਾਂ ਨੇ ਲੈ ਕੇ ਦਿੱਤੀ ਹੈ। ਅਤੇ ਅੱਲਾ ਪਾਕ ਇਹਨਾਂ ਨੂੰ ਕਾਮਯਾਬ ਕਰੇ, ਔਰ ਇਹਨਾਂ ਨੇ ਚੈਨਲ ਨੂੰ ਇਸੇ ਤਰ੍ਹਾਂ ਜਿਹੜਾ ਹੈ ਨਾ ਸਬਸਕ੍ਰਾਈਬ ਕਰਿਆ ਕਰੋ, ਔਰ ਇਹਨਾਂ ਨਾਲ ਤਾਵਨ ਕਰੋ। ਇਹਨਾਂ ਨੇ ਬਹੁਤ ਤਾਵਨ ਕੀਤਾ ਇਹਨਾਂ ਮੁੰਡਿਆਂ ਨੇ, ਔਰ ਇਨਸ਼ਾਅੱਲਾ ਅਸੀਂ ਵੀ ਮਜ਼ੀਦ ਇਹਨਾਂ ਦੇ ਨਾਲ ਤਾਵਨ ਕਰਾਂਗੇ। ਅੱਲਾ ਪਾਕ ਤੁਹਾਡੇ ਨਸੀਬਾਂ 'ਚ ਕਰੇ ਬਈ ਇਮਰਾਨ। ਇਹ ਝੋਟੀ ਇਹ ਜੀ ਝੋਟੀ ਅਸੀਂ ਇਹ ਵਿਖਾ ਰਹੇ ਹਾਂ, ਜਿਹੜੀ ਗੱਡੀ 'ਤੇ ਲੋਡ ਕਰ ਰਹੇ ਹਾਂ। ਲੈ ਚਲੋ ਜੀ ਗੱਡੀ 'ਚ। ਇਹ ਰਾਵਲ ਪਿੰਡੀ ਜਾ ਰਹੀਆਂ ਨੇ ਬਈ ਇਮਰਾਨ ਹੈ ਰਾਵਲ ਪਿੰਡੀ ਤੋਂ, ਉਹਨਾਂ ਨੂੰ ਇਹ ਗੱਡੀ ਜਾ ਰਹੀ ਹੈ। ਇਹਨਾਂ ਦੇ ਬਾਈ ਹਨ ਦੁਬਈ ਹੈ, ਉਹਨਾਂ ਨੇ ਪਸੰਦ ਕੀਤੀ ਹੈ, ਸਾਡੇ ਸਬਸਕ੍ਰਾਈਬਰ ਹਨ, ਅਤੇ ਤੁਹਾਡੇ ਤੁਹਾਨੂੰ ਬਾਈਆਂ ਨੂੰ ਵਿਖਾ ਰਹੇ ਹਾਂ। 1,65,000 ਦੇ ਵਿੱਚ ਇਹ ਫਾਈਨਲ ਹੋਈ ਹੈ ਜੀ। ਪਹਿਲਾਂ ਝੋਟੀ ਹੈ, 4 ਤੋਂ 5 ਦਿਨ ਕੱਢਦੀ ਹੈ ਇਹ ਝੋਟੀ, ਤੁਸੀਂ ਵੇਖ ਰਹੇ ਹੋ। ਵਿਖਾ ਦਿੰਦੇ ਜੀ, ਵਿਖਾ ਦਿੰਦੇ ਬਾਈ। ਸਾਡੇ ਬਹੁਤ ਹਨ, ਸਾਡੇ ਵੱਡੇ ਬਾਈ ਹਨ, ਬਾਈ ਫਖਰ ਹਨ, ਸਾਡੇ ਵੱਡੇ ਬਾਈ ਹਨ, ਸਾਡੇ ਉਸਤਾਦ ਵੀ ਹਨ ਇਹਨਾਂ ਦੇ ਤਾਵਨ ਦੇ ਨਾਲ। ਅਤੇ ਬਾਈ ਇਮਰਾਨ ਹੋਰਾਂ ਦਾ ਅਖਲਾਕ ਸਾਨੂੰ ਬਹੁਤ ਅੱਛਾ ਲੱਗਿਆ, ਬਹੁਤ ਪਸੰਦ ਆਇਆ ਜੀ। ਇਹ ਝੋਟੀ ਹੈ ਜੀ, ਜਾ ਰਹੀ ਅੱਲਾ ਪਾਕ ਖੈਰ ਸਲਾਮਤ ਇਹਨਾਂ ਨੂੰ ਪਹੁੰਚਾਵੇ, ਇਹਨਾਂ ਦੇ ਨਸੀਬਾਂ 'ਚ ਕਰੇ, ਤੁਹਾਡੇ ਦੋਸਤਾਂ ਦੇ ਤਾਵਨ ਦੇ ਨਾਲ, ਅਤੇ ਬਾਈ ਇਮਰਾਨ ਹੋਰਾਂ ਦੇ ਤਾਵਨ ਦੇ ਨਾਲ। ਇਹਨਾਂ ਦੇ ਬਾਈ ਹਨ, ਬਾਈ ਦਾ ਨਾਮ ਕੀ ਹੈ ਜੀ ਤੁਹਾਡੇ ਦਾ? ਅਬਰਾਰ ਖਾਨ ਹਨ, ਜਿਹੜੇ ਦੁਬਈ ਹੈ, ਅਬੂ ਜ਼ਹਿਬੀ ਚਾਹੁੰਦੇ ਜੀ। ਇਹ ਉਹਨਾਂ ਨੇ ਪਸੰਦ ਕੀਤੀ ਹੈ, ਸਾਡੇ ਸਬਸਕ੍ਰਾਈਬਰ ਹਨ, ਅੱਲਾ ਪਾਕ ਇਹਨਾਂ ਨੂੰ ਵੀ ਉਹਨਾਂ ਦੇ ਕੰਮ 'ਚ ਬਰਕਤ ਪਾਵੇ ਜੀ। ਇਹ ਝੋਟੀ ਗੱਡੀ ਨੰਬਰ ਹੈ ਜੀ, ਤੁਸੀਂ ਵੇਖ ਰਹੇ ਹੋ। ਇਹ ਜੀ ਬਜ਼ੁਰਗ ਬਾਈ ਇਮਰਾਨ ਦੇ ਰਿਸ਼ਤੇਦਾਰ ਹੀ ਹਨ, ਉਹਨਾਂ ਦੇ ਵੀ ਬਜ਼ੁਰਗ ਹਨ, ਸਾਡੇ ਵੀ ਬਜ਼ੁਰਗ ਹਨ। ਇਹਨਾਂ ਨੇ ਝੋਟੀ ਪਸੰਦ ਕੀਤੀ, ਇਹਨਾਂ ਦੀ ਪਸੰਦ ਦੇ ਨਾਲ ਅਸੀਂ ਇਹ ਖਰੀਦੀ ਹੈ ਜੀ। ਇਹਨਾਂ ਨੇ ਰੇਟ ਮੁਕਾਇਆ, ਅਸੀਂ ਨਾਲ ਤਾਵਨ ਕੀਤਾ। 1,65,000 ਦੇ ਵਿੱਚ ਚਾਚੂ ਹੋਰਾਂ ਨੇ ਫਾਈਨਲ ਕੀਤੀ, ਪਹਿਲਾਂ ਝੋਟੀ 4 ਤੋਂ 5 ਦਿਨ ਕੱਢਦੀ ਹੈ। ਮਾਸ਼ਾਅੱਲਾ ਸੋਹਣੀ ਝੋਟੀ, ਅੱਲਾ ਪਾਕ ਇਹਨਾਂ ਦੇ ਨਸੀਬਾਂ 'ਚ ਕਰੇ। ਚਾਚੂ ਨਾਮ ਕੀ ਹੈ ਜੀ ਤੁਹਾਡਾ? ਮੁਸ਼ਤਾਕ ਹੁਸੈਨ ਜੀ। ਮੁਸ਼ਤਾਕ ਹੁਸੈਨ ਰਾਵਲ ਪਿੰਡੀ ਤੋਂ, ਜਿੱਥੇ ਝੋਟੀ ਜਾ ਰਹੀ ਹੈ ਜੀ।
ਅੱਲਾ ਪਾਕ ਖੈਰ ਸਲਾਮਤ ਲੈ ਜਾਵੇ ਚਾਚੂ, ਕੋਈ ਸਾਡੇ ਵਾਸਤੇ ਕੋਈ ਤੁਸੀਂ ਕੁਛ ਕਹਿਣਾ ਚਾਹੋ ਜੀ? ਅੱਲਾ ਦੀ ਜ਼ਾਤ ਤੁਹਾਨੂੰ ਜ਼ਿੰਦਗੀ ਦੇਵੇ, ਬਹੁਤ ਅੱਛਾ ਤਾਮਨ ਕੀਤਾ ਜੇ ਸਾਡੇ ਤੁਸੀਂ ਪੁੱਤਰ ਭਰਾ ਹੋ ਜੀ ਜੀ, ਇਨਸ਼ਾਅੱਲਾ ਅਸੀਂ ਤੁਹਾਡੇ ਨਾਲ ਤਾਮਨ ਕਰਾਂਗੇ, ਆਉਂਦੇ ਜਾਂਦੇ ਰਹਾਂਗੇ, ਮਾਲ ਖਰੀਦਾਂਗੇ ਜੀ। ਬੜੀ ਮਿਹਰਬਾਨੀ ਜੀ, ਅੱਲਾ ਪਾਕ ਤੁਹਾਨੂੰ ਖੈਰ ਸਲਾਮਤ ਪਹੁੰਚਾਵੇ ਜੀ। ਕੋਈ ਸਾਡੇ ਕੋਲ ਗਲਤੀ ਕੁਤਾਈ ਹੋਵੇ ਜੀ, ਉਹਦੇ ਵਾਸਤੇ ਮਾਜ਼ਰਤ। ਇਹਦੇ ਵਿੱਚ ਕੋਈ ਸਾਡੀ ਤੁਹਾਡੇ ਕੋਈ ਡਿਮਾਂਡ ਆਈ ਹੋਵੇ, ਕੋਈ ਬਿਲਕੁਲ ਕੋਈ ਝਗੜਾ ਨਾ ਕੀਤਾ ਹੋਵੇ? ਨਾ ਜੀ, ਜਿੱਥੋਂ ਤੱਕ ਸਾਨ ਬਾਰੇ ਚਾਹੀਏ ਉੱਥੇ ਤੱਕ ਤੁਸੀਂ ਗੱਲ ਮੁਕਾ ਕੇ ਲੈ ਦਿੱਤੀ ਜੀ। ਜੀ ਜਾ ਠੀਕ ਹੈ ਦੋਸਤੋ, ਇਹ ਚਾਚੇ ਹੋਰਾਂ ਨੇ ਖਰੀਦੀ ਹੈ, ਔਰ ਇਹਨਾਂ ਦੀ ਸੋਚ ਤੋਂ ਵੀ ਗਾਟ ਲੈ ਕੇ ਅਸਾਂ ਦਿੱਤੀ ਹੈ। ਇਹਨਾਂ ਦੀ ਸੋਚ ਜਿੱਥੇ ਆਈ ਉਸ ਤੋਂ ਵੀ ਇਨਸ਼ਾਅੱਲਾ ਗਾਟ ਮਾਲਕਾਂ ਨਾਲ ਝਗੜ ਕੇ ਕਰਕੇ ਸਾਰਾ ਕੁਝ ਇਹਨਾਂ ਨੂੰ ਸਾਗ ਲੈ ਕੇ ਦਿੱਤੀ ਹੈ। ਇਹ ਖੁਸ਼ ਹੋਏ ਨੇ, ਅਸਾਂ ਕਿਹਾ ਜੀ ਠੀਕ ਹੈ, ਇੱਥੇ ਤੁਸੀਂ ਰਜ਼ਾਮੰਦ ਹੋ ਤਾਂ ਅਸੀਂ ਇਸ ਤੇ ਵੀ ਰਜ਼ਾਮੰਦ ਹਾਂ। ਠੀਕ ਹੈ ਭਾਈ ਇਮਰਾਨ, ਠੀਕ ਹੈ ਸਰ, ਤੁਹਾਡੇ ਨਾਲ ਬਹੁਤ ਅੱਛਾ ਵਕਤ ਗੁਜ਼ਰਿਆ ਜੀ, ਠੀਕ ਹੋ ਗਿਆ ਜੀ ਇਨਸ਼ਾਅੱਲਾ, ਬੜਾ ਇਨਸ਼ਾਅੱਲਾ ਤਾਵਨ ਕਰਾਂਗੇ ਅਸਾਂ ਹੁਣ ਨਾ।